चोरा मेरे मज पम डकण वेर मन सिखा पदंग समाधियामी चोरा मेरे मज पम डकण वेर मन सिखा पदंग समाधियामी विविध पीपल समण संग कोई नया कांसेप्ट नहीं हैगा। पहले गल समझ लो, एक कांसेप्ट साडे बुजुर्गों दा साडे दादे परदादियां दा बनाया हुआ समण संग हैगा। ए भगवान बुद्ध तो ही पहले दा हैगा। जदों भगवान बुद्ध होए सीगे उस वेले भी ए समण संग सीगा। समण संग जिद्दां गाइड करदा सी, जो नियम बनांदा सी, उस वेले साडे जिहड़े राजे हुंदे सी उहनां नूं ही मन्ना पैंदा सी। भगवान बुद्ध नूं भी समण संग दी गल मन्नी पई, ए इतिहास विच लिखिआ होइआ। ते ए समण संग असी 12वीं शताब्दी तक जदों साडा लास्ट राजा राजा जयचंद हुंदा सी उहनूं ब्राह्मणवादी इतिहासकारां ने गलत दस्सिआ, उहनूं गलत प्रोपोगंडा कीता। लेकिन मैं ये दसना चाहना कि साडे समण संग विच उस वेले भी नारी शक्ति नूं सारी शक्तियां प्रदान कीती हुई सी। भगवान बुद्ध दे वेले भिक्षु भी होंदे सी, भिक्षुणियां भी होंदी सी, जेड़े हर जगह जाके प्रचार करदे सी। ते बुद्ध धर्म दा प्रचार जन जन तक लोगां तक पहुंचाने दा ए साडे जेड़े भिक्षु सी वह घर घर जाके दसदे सी। एक गल मैं तुहानूं दसना चाहना, तुसी कदे घर विच कोई प्रॉब्लम हो जाए, साडी दादी नुक्सा दस दिंदी है, दादा दस दिंदा है, परदादा दस दिंदा है, ये नुक्से कित्थों लब्भे ने? ये साडे जेड़े भिक्षु सीगे वह जदों साडे घर घर आंदे सी, ਉਹ ਜਦੋਂ ਘਰ ਦਾ ਹਾਲ ਚਾਲ ਪੁੱਛਦੇ ਸੀ ਵੀ ਕੀ ਹੈਗਾ, ਅਸੀਂ ਕਹਿੰਦੇ ਸੀ ਭਾਈ ਬੰਦਾ ਸਾਡਾ ਬੱਚਾ ਬਿਮਾਰ ਪਿਆ, ਉਹਨੂੰ ਖੰਘ ਹੋ ਰਹੀ ਹੈ, ਉਹਨੂੰ ਦਰਦ ਹੋ ਰਿਹਾ ਹੈ, ਤੇ ਉਹ ਨੁਕਸੇ ਦੱਸ ਕੇ ਦਿੰਦੇ ਸੀ ਤਾਂ ਉਹ ਤੁਹਾਡੇ ਘਰੋਂ ਕੁਝ ਖਾਣਾ ਖਾਂਦੇ ਸੀਗੇ, ਉਹਦੇ ਬਦਲੇ ਤੁਹਾਨੂੰ ਕੁਛ ਨਾ ਕੁਛ ਦੇ ਕੇ ਜਾਂਦੇ ਸੀ। ਤੇ ਸਾਡੇ ਦਾਦੀ ਦਾਦੇ ਇਹਨਾਂ ਨੂੰ ਸਭ ਉਸ ਵੇਲੇ ਦੇ ਹਰ ਨੁਕਸੇ ਪਤਾ ਹੁੰਦੇ ਸੀਗੇ। ਮੇਰਾ ਕਹਿਣ ਦਾ ਮਤਲਬ ਇਹ ਹੈਗਾ कि समण संघ साडे पुराने वक्तां दा हैगा। जदों तक समण संघ बनिया रहा, साडे राजे महाराजे कामयाब रहे, उस वेले कोई जाति पाति कुछ नहीं हुंदे सी। इह मैं कहना चाहुंदा हां कि उस वेले साडे वंश दे नाम ते राजे महाराजे चलदे सी, ए फलाणा वंश, हरियक वंश, कर्ण वंश, ये सारे वंशा दे साडे ओ राज हुंदे सी। कोई जाति नहीं हुंदी सी, कोई पाती नहीं हुंदी सी। ए आके बनी हैगी है अज तों 400-500 साल पहले। ते समण संघ जिहड़ा सीगा ओहदे विच सब समानता सी, कोई बड़ा नहीं सीगा, कोई छोटा नहीं सी, सब नूं अपनी गल कहण दा अधिकार हुंदा सी। समण संघ बहिंदा सीगा ते सर्वसम्मति दे नाल साडे फैसले हुंदे सी, ते सब नूं ओह मान्या हुंदे सी। ते उस वेले जिहड़ा समाज विच सी सारी एकता सी। 788 ईस्वी जिहड़ा हैगा ने ए शंकर जी नूं कहिंदे ने, आदि शंकराचार्य जिहड़ा हैगा 788 ईस्वी पैदा होया सीगा, ते 820 ईस्वी इहदी डैथ हो गई 32 साल दे विच। इहनूं भगंदर होया सीगा। मैं इतिहास की यह सच्चाई गल दस रहा। ये इलाज करन वास्ते साडे जिहड़ा केदारनाथ हैगा उत्थे गया, साडे भिक्षुआं दा स्थान हैगा, सारे मंदिर जिन्ने वड्डे वड्डे मंदिर इत्थे हैगे ने। इतिहासकार साडे जिहड़े हैगे ने उन्होंने क्लीयर किया, किताबां लिखी ने, वो कह रहे ने अगर तुसी 500 साल दे ਵਿੱਚ ਵੀ ਜਿਹੜੇ ਮੰਦਰ ਬਣੇ ਨੇ ਉਹ ਛੱਡ ਕੇ ਉਸ ਤੋਂ ਪਹਿਲਾਂ ਦੇ ਜਿਹੜੇ ਵੀ ਵੱਡੇ ਵੱਡੇ ਮੰਦਰ ਤੁਸੀਂ ਜਾ ਕੇ ਦੇਖੋਗੇ ਉਹ ਸਾਡੇ ਮੱਠ ਸੀ।
ਉਹ ਮਠਾਂ ਦੇ ਉੱਤੇ ਇਹਨਾਂ ਨੇ ਕਬਜ਼ਾ ਕਰਕੇ ਭਗਵਾਨ ਬੁੱਧ ਦੀਆਂ ਜਿਹੜੀਆਂ ਮੂਰਤੀਆਂ ਹੈਗੀਆਂ ਨੇ ਉਹਦਾ ਸ਼ਿੰਗਾਰ ਪੱਟੀ ਕਰਕੇ ਉਹਨੂੰ ਉਹਦਾ ਸ਼ਿੰਗਾਰ ਕਰ ਛੱਡਿਆ ਤੇ ਗਹਿਣੇ ਪਾ ਛੱਡੇ ਤੇ ਘੁੰਗਟ ਕਰ ਛੱਡੇ ਤੇ ਉਹਨੂੰ ਦੇਖਣ ਨਹੀਂ ਦਿੰਦੇ। ਉਹ ਭਗਵਾਨ ਬੁੱਧ ਦੀ ਫੋਟੋਆਂ ਹੈਗੀਆਂ, ਭਗਵਾਨ ਬੁੱਧ ਦੀ ਮੂਰਤੀਆਂ ਹੈਗੀਆਂ ਨੇ। ਇਹਨਾਂ ਨੇ ਸਾਡੇ ਸਾਰੀ ਚੀਜ਼ਾਂ ਸਾਡੇ ਕੋਲੋਂ ਚੋਰੀ ਕੀਤੀਆਂ ਨੇ। ਮੈਂ ਇਹ ਗੱਲ ਹੋਰ ਦੱਸਣਾ ਚਾਹੁੰਦਾ, ਰਮਾਇਣ ਹੋਵੇ ਭਾਵੇਂ ਮਹਾਭਾਰਤ ਹੋਵੇ, ਰਮਾਇਣ ਜਿਹੜੀ ਹੈਗੀ ਹੈ ਸਾਡੀ ਜਾਤਕ ਕਥਾ ਸੀ। ਸਾਡੇ ਜਿਹੜੇ ਅਰਿਅੰਤ ਹੁੰਦੇ ਸੀ ਉਹ ਸਾਰੀ ਜਾਤਕ ਕਥਾ ਬਣਾਉਂਦੇ ਸੀਗੇ ਲੋਕਾਂ ਨੂੰ ਸਮਝਾਉਣ ਵਾਸਤੇ, ਤੁਸੀਂ ਕਿੱਦਾਂ ਚੱਲਣਾ, ਅੱਗੇ ਕਿੱਦਾਂ ਵਿਵਹਾਰ ਕਰਨਾ। ਇਹ ਜਿਹੜਾ ਰਮਾਇਣ ਹੈਗੀ ਹੈ ਇਹ ਸਾਡੇ ਆਪਣਾ ਜਾਤਕ ਕਥਾ ਸੀ ਰਾਮ ਦੀ। ਉਹਦੇ 'ਚ ਰਾਮ ਸੀਤਾ ਹੈਗੀ ਹੈ, ਉਹਨਾਂ ਦੀ ਭੈਣ ਹੈਗੀ ਹੈ, ਤੇ ਲਕਸ਼ਮਣ ਉਹਦਾ ਭਰਾ ਹੈਗਾ। 12 ਸਾਲ ਵਾਸਤੇ ਉਹਨਾਂ ਨੇ ਘਰੋਂ ਮਤਲਬ ਨਿਕਾਲ ਛੱਡਾ ਤੇ ਪਿਓ ਨੇ, ਭੈਣ ਨਾਲ ਗਈ ਸੀ। ਤੇ ਜਿਹੜਾ ਇਹ ਦੁਰਯੋਧਨ ਹੈ ਕਿਹੜਾ ਜਿਹੜਾ ਚੌਥਾ ਮੁੰਡਾ ਦੱਸਦੇ ਨੇ ਇਹਨਾਂ ਦਾ, ਉਹ ਨਹੀਂ ਸੀਗਾ ਉਹਨਾਂ 'ਚ। ਇਹਨਾਂ ਨੇ ਕਾਲਪਨਿਕ ਗ੍ਰੰਥ ਬਣਾਇਆ, ਕਦੋਂ ਬਣਾਇਆ, ਸਾਨੂੰ ਜਾਤੀਵਾਦੀ 'ਚ ਪਾਉਣ ਵਾਸਤੇ। ਉਹ ਕਾਲਪਨਿਕ ਗ੍ਰੰਥ, ਕਿਧਰੇ ਉਹਦਾ ਇਤਿਹਾਸ ਨਹੀਂ ਮਿਲਦਾ। ਜਿਹੜਾ ਇਹ ਕ੍ਰਿਸ਼ਨ ਤੇ ਰਾਧਾ ਵਾਲਾ ਸੀਨ ਹੈਗਾ, ਮਹਾਭਾਰਤ ਹੈਗਾ, ਇਹ ਵੀ ਸਾਡੇ ਮਹਾਂਪੁਰਸ਼ਾਂ ਦੀ ਜਿਹੜੀ ਜਾਤਕ ਥਾਂ ਉੱਥੋਂ ਚੁਰਾਇਆ ਹੋਇਆ। ਇਹ ਜੀਰੋ ਦੀ ਖੋਜ ਕਹਿੰਦੇ ਆਰਿਆ ਭੱਟ ਨੇ ਕੀਤੀ। ਮੈਂ ਪੁੱਛਣਾ ਚਾਹੁੰਦਾ, ਉਸ ਵੇਲੇ ਸਾਡੇ ਸਕੂਲ ਸੀ, ਸਾਡੀ ਯੂਨੀਵਰਸਿਟੀ ਸੀ, ਇਤਿਹਾਸ ਹੀ ਚਾਹੁੰਦਾ, 70 ਯੂਨੀਵਰਸਿਟੀ ਜਿਹੜੀ ਹੈਗੀ ਹੈ ਉਹ ਸਾਡੀ ਸੀਗੀ, ਜਿੱਥੇ ਵਿਦੇਸ਼ਾਂ ਦੇ ਆਉਂਦੇ ਸੀ ਲੋਕੀ, ਉਹ ਉੱਥੋਂ ਗਿਆਨ ਲੈ ਕੇ ਜਾਂਦੇ ਸੀ। ਕਿਹੜਾ ਗਿਆਨ ਲੈ ਕੇ ਜਾਂਦੇ ਸੀ? ਭਗਵਾਨ ਬੁੱਧ ਨੂੰ ਜਦੋਂ ਗਿਆਨ ਹੋਇਆ, ਉਹ ਗਿਆਨ ਸੀ, ਉਹਨਾਂ ਨੇ ਜਦੋਂ ਉਹ ਗਿਆਨ ਪ੍ਰਾਪਤ ਕੀਤਾ ਤੇ ਉਹਨਾਂ ਨੇ ਸਾਰਨਾਥ ਕੁਸ਼ੀਨਗਰ ਜਾ ਕੇ ਸਾਰਾ ਜਿਹੜਾ ਉਹ ਦੱਸਿਆ ਲੋਕਾਂ ਨੂੰ, ਉਹਦਾ ਇੰਨਾ ਪ੍ਰਚਾਰ ਤੇ ਪ੍ਰਸਾਰ ਹੋਇਆ ਤੇ ਵਿਦੇਸ਼ਾਂ 'ਚੋਂ ਲੋਕੀ ਆ ਕੇ ਇੱਥੇ ਉਹ ਗਿਆਨ ਲੈਣ ਆਉਂਦੇ ਸੀਗੇ। ਵਿਪਸਨਾ ਹੈਗੀ ਇਹ ਸਾਡੀ, ਅਸ਼ਟਮਾਰਗ ਹੈਗਾ, ਪੰਚਸੀਲੇ ਸਿਧਾਂਤ ਹੈਗੇ ਨੇ, ਉਹ ਅੱਜ ਪੂਰਾ ਵਿਸ਼ਵ ਮੰਨ ਰਿਹਾ। ਸਾਡੇ ਇਤਿਹਾਸਕਾਰ ਹੈਗੇ ਨੇ ਡਾਕਟਰ ਰਜਿੰਦਰ ਪ੍ਰਸਾਦ ਜੀ, ਉਹ ਆਪਣੀ ਕਿਤਾਬਾਂ 'ਚ ਲਿਖਦੇ ਨੇ ਚਾਈਨਾ ਦਾ ਨਾਮ ਜਿਹੜਾ ਹੈਗਾ ਦੂਸਰੀ ਸ਼ਤਾਬਦੀ 'ਚ ਜਦੋਂ ਇੱਥੇ ਭਗਵਾਨ ਬੁੱਧ ਨੂੰ ਗਿਆਨ ਪ੍ਰਾਪਤ ਹੋਇਆ, ਇਹਨੂੰ ਗਿਆਨ ਕਹਿੰਦੇ ਸੀ, ਗਿਆਨ ਨਹੀਂ ਕਹਿੰਦੇ ਸੀ, ਇਹ ਗਿਆ ਸ਼ਾਹ, ਪੇਟ ਪਟਾ ਸ਼ਾਹ, ਇੱਕੀ ਵਾਲਾ ਸ਼ਾਹ, ਰੈ ਜਿਹੜਾ ਇਹ ਰਿਸ਼ੀ ਵਾਲਾ ਰੀ, ਤੇ ਸ਼੍ਰੀ ਵਾਲਾ ਸ਼੍ਰੀ ਜਿਹੜਾ ਹੈਗਾ ਉਹ ਸਾਡੀ ਲੈਂਗੁਏਜ ਨਹੀਂ ਹੈ। ਸਾਡੀ ਜਿਹੜੀ ਸੀਗੀ ਲੈਂਗੁਏਜ ਉਸ ਵੇਲੇ ਉਹ ਸੀਗੀ ਸਾਡੀ ਆਪਣਾ ਲਿਪੀ ਜਿਹੜੀ ਹੈਗੀ ਹੈ ਸਾਡੀ ਪਾਲੀ ਭਾਸ਼ਾ ਸੀ, ਸਾਡੀ ਬ੍ਰਹਮੀ ਲਿਪੀ ਤੇ ਪਾਲੀ ਭਾਸ਼ਾ। ਪਾਲੀ ਭਾਸ਼ਾ 'ਚ ਸਾਡੇ ਜਿਹੜੇ ਮਹਾਨ ਪੁਰਖ ਹੋਏ ਉਹਨਾਂ ਨੇ ਸਾਰੇ ਲੇਖ ਪੱਥਰਾਂ ਦੇ ਲਿਖਾਏ ਨੇ। ਅਸ਼ੋਕਾ ਗ੍ਰੇਟ ਚੱਕਰਵਰਤੀ ਜਿਹੜਾ ਸਾਡਾ ਰਾਜਾ ਹੋਇਆ ਹੈ, ਉਹਨੇ 84,000 ਸਤੂਪ ਬਣਾਏ ਸੀ। 84,000 ਸਤੂਪ ਜਿਹੜੇ ਬਣਾਏ ਸੀਗੇ ਤੇ ਉੱਥੇ ਪੱਥਰਾਂ ਤੇ, ਕਿੰਨਾ ਆਰਟ ਸੀ ਸਾਡੇ ਪੁਰਖਾਂ ਦਾ, ਪੱਥਰਾਂ ਤੇ ਲਿਖਾਈ ਕੀਤੀ ਪਾਲੀ ਭਾਸ਼ਾ 'ਚ, ਉਹਨਾਂ ਨੇ ਲਿਖ ਛੱਡਿਆ। ਜਿਹੜੇ ਰਾਜੇ ਹੋਏ ਅਸ਼ੋਕਾ ਦੀ ਗ੍ਰੇਟ ਨੇ ਕੀ ਕੀਤਾ, ਉਹਨੇ ਸਾਰੀ ਸ਼ਰਤਾਂ ਜਿਹੜੇ ਆਦੇਸ਼ ਆਪਣੇ ਦਿੱਤੇ ਪੱਥਰਾਂ ਤੇ ਲਿਖਾ ਕੇ ਉਹਨੇ ਲਿਖ ਛੱਡੇ। ਉਹ ਪਾਲੀ ਭਾਸ਼ਾ ਇੱਕ ਲੈਂਗੁਏਜ ਐਸੀ ਸੀ, ਆਮ ਬੋਲੀ ਦੀ ਲੈਂਗੁਏਜ ਸੀ ਸਾਡੀ, ਸਿੰਪਲ ਭਾਸ਼ਾ ਸੀ, ਸਾਡੇ ਹਰੇਕ ਜਨ ਨੂੰ ਪਤਾ ਸੀਗੀ ਉਹ, ਤੇ ਉਹਦੇ ਸਿੰਪਲ ਭਾਸ਼ਾ 'ਚ ਉਹਨਾਂ ਨੇ ਸਾਰੇ ਲੇਖ ਲਿਖਵਾ ਛੱਡੇ, ਪੱਥਰਾਂ ਤੇ ਲਿਖਵਾ ਛੱਡੇ, ਸਾਡੀ ਯੂਨੀਵਰਸਿਟੀ ਬਣੀਆਂ। ਤੇ ਉਹਦੇ 'ਚ ਇਹੀ ਪ੍ਰਚਾਰ ਹੁੰਦਾ ਸੀ। ਇੱਕ ਹੋਰ ਗੱਲ ਮੈਂ ਇਤਿਹਾਸਿਕ ਕਹਿਣਾ ਚਾਹੁੰਦਾ, ਮੈਗਰ ਸੀ ਦੀ ਇੰਡਿਕਾ, ਹਯੋਂਗ ਸਾਂ, ਇਚ ਸਿੰਘ, ਫਾਹਯਾਨ, ਇਹ ਸਾਰੇ ਚਾਈਨੀਜ਼ ਯਾਤਰੀ ਇੱਥੇ ਪਹਿਲੇ ਸਟੱਡੀ ਕਰਨੇ ਆਏ ਤੇ ਉਹਨਾਂ ਨੇ ਸਾਰੇ ਵਰਤਾਂਤ ਆਪਣੇ ਕਿਤਾਬਾਂ 'ਚ ਲਿਖ ਛੱਡੇ। 11ਵੀਂ ਸ਼ਤਾਬਦੀ 'ਚ ਇੱਥੇ ਅਲਬਰੂਨੀ ਅਫਗਾਨਿਸਤਾਨ ਤੋਂ ਆਉਂਦਾ ਹੈ, ਉਹ ਆਪਣੀ ਉਹ ਇਹਨਾਂ ਨੂੰ ਇੱਥੇ ਦੀ ਜਿਹੜੀ ਸਾਰੀ ਏਰੀਏ ਦੀ ਉਹਦੀ ਹੈਗੀ ਹੈ,
ਉਹਨੂੰ ਇਹ ਕਹਿ ਦਿੰਦਾ ਕਿ ਇਹ ਹਿੰਦੂ ਹੈ। ਉਹ ਆਪਣੇ ਜਦੋਂ ਕਹਿੰਦਾ ਕਿ ਬਈ ਇਹ ਉਹ ਸ਼ਬਦ ਜਿਹੜਾ ਹਿੰਦੂ ਇਹ ਕਹਿੰਦੇ ਨੇ ਉਹ ਸ਼ਬਦ ਉਹ ਅਲਬਰੂਨੀ ਦੇ ਕੇ ਗਿਆ। ਅਲਬਰੂਨੀ ਦਾ ਭਾਰਤ ਕਿਤਾਬ ਹੈਗੀ ਹੈ, ਹੁਣ ਲਿਖੀ ਗਈ ਹੈ, ਉਹ ਕਿਧਰੇ ਹੋਰ ਵੀ ਲੇਖਾਂ ਨੇ ਲਿਖੀ, ਅਤੇ ਉਹ ਸੁਰਿੰਦਰ ਕੁਮਾਰ ਸ਼ਰਮਾ ਗਿਆਤ ਦੀ ਕਿਤਾਬ ਹੈ, ਦੋ ਤਿੰਨ ਵਾਲਮ ਵਿੱਚ ਹੈਗੀ ਹੈ, ਉਹਨੂੰ ਤੁਸੀਂ ਪੜ੍ਹ ਸਕਦੇ ਹੋ। ਅਤੇ ਉਹਦੇ ਸਾਰਾ ਇਤਿਹਾਸ ਲਿਖਿਆ। ਅਤੇ ਜਦੋਂ ਸਾਡਾ ਇਹ ਸਮਨ ਸਿੰਘ ਜਿਹੜਾ ਹੈਗਾ ਇਹਨਾਂ ਨੇ ਆ ਕੇ ਸਾਡੇ ਲੋਕਾਂ ਨੂੰ ਫਾੜਿਆ, ਮਹਾਂਯਾਨ ਯਾਤਰਾ ਤੰਤਰਯਾਨ ਬਣਾਈ, ਉਹ ਜਿਹੜੇ ਲੋਕੀ ਵਿੱਚੋਂ ਪਾਲੀ ਭਾਸ਼ਾ ਨੂੰ ਸੰਸਕਾਰਿਤ ਕਰਕੇ ਇਹਨਾਂ ਨੇ ਸੰਸਕ੍ਰਿਤ ਬਣਾਈ, ਅਤੇ ਇਹ ਸਾਰੇ ਸੰਸਕ੍ਰਿਤ ਸਾਰੇ ਇਹਨਾਂ ਨੇ ਮਹਾਂਭਾਰਤ ਫਲਾਣੇ ਟਿਕੜੇ ਇਹ ਸਾਰੇ ਇਹਨਾਂ ਨੇ ਉਹ ਬਣਾ ਛੱਡੇ। ਫਿਰ ਕੀ ਹੋਇਆ, ਅਲੱਗ ਅਲੱਗ ਰਾਜੇ ਬਣਾ ਛੱਡੇ। ਉਹ ਰਾਜੇ ਜਦੋਂ ਅਲੱਗ ਅਲੱਗ ਹੋ ਗਏ, ਸਾਡਾ ਸਮਨ ਸਿੰਘ ਸੀਗਾ ਨਹੀਂ, ਅਤੇ ਉਹ ਖਤਮ ਹੋ ਗਿਆ ਧੀਰੇ ਧੀਰੇ, ਅਤੇ ਇਹ ਆਪਸ ਵਿੱਚ ਲੜਦੇ ਸੀ। ਸੋਮਨਾਥ ਦਾ ਮੰਦਿਰ ਦੱਸੋ, ਮਹਿਮੂਦ ਗਜਨੀ ਆਉਂਦਾ ਹੈ, ਉਹ ਲੁੱਟ ਕੇ ਲਿਆ ਜਾਂਦਾ ਹੈ। ਇੱਥੇ ਕੋਈ ਰਾਜਾ ਨਹੀਂ ਸੀਗਾ, ਉਹ ਰਾਜਾ ਨੇ ਬੁਲਾਇਆ ਕਿ ਲੁੱਟ ਲੈ, ਕਿਉਂਕਿ ਉਹਨਾਂ ਦਾ ਪਿਓ ਦਾ ਮਾਲ ਨਹੀਂ ਸੀਗਾ, ਇਹ ਸਾਡਾ ਸੀ। ਉਹ ਸੋਨਾ ਲੁੱਟ ਕੇ ਲੈ ਗਿਆ, 17 ਵਾਰੀ ਆਉਂਦਾ, ਹਰ ਵਾਰੀ ਲੁੱਟ ਕੇ ਲੈ ਜਾਂਦਾ। ਇਸ ਤਰ੍ਹਾਂ ਕਰਕੇ ਇਹਨਾਂ ਨੇ ਸਾਰਾ ਬਰਬਾਦਾ ਕੀਤਾ। ਜਦੋਂ ਮੁਗਲ ਆਏ ਤਾਂ ਮੁਗਲਾਂ ਨੂੰ ਕਹਿ ਛੱਡਿਆ ਜੀ ਆਪਾਂ ਹੀ ਬਾਹਰ ਦੇ ਹੈਗੇ ਹਾਂ, ਪਰ ਸਾਨੂੰ ਇੱਕ ਗੱਲ ਕਰੋ, ਸਾਨੂੰ ਆਪਣੇ ਰਾਜ ਦਰਬਾਰ ਵੀ ਸਾਡੇ ਮੰਤਰੀ ਸੰਤਰੀ ਬਣਾ ਛੱਡੋ, ਇਹ ਲੋਕਾਂ ਨੂੰ ਅਸੀਂ ਕਰ ਵਗੈਰਾ ਅਸੀਂ ਇਕੱਠਾ ਕਰਕੇ ਦੇਵਾਂਗੇ, ਪ੍ਰਤਾੜਿਤ ਕਰਾਂਗੇ। ਉਹ ਸਾਰਾ ਕੰਮ ਮੁਗਲਾਂ ਦੇ ਟਾਈਮ ਇਹਨੇ ਕੀਤਾ। ਹੁਣ ਇਹ ਕਹਿੰਦੇ ਨੇ ਮੁਸਲਮਾਨ ਸਾਡੇ ਦੁਸ਼ਮਣ। ਉਸ ਤੋਂ ਬਾਅਦ ਅੰਗਰੇਜ਼ ਆਏ, ਅੰਗਰੇਜ਼ਾਂ ਦੇ ਵੀ ਇਹਨਾਂ ਨੇ ਚਮਚਾਗਿਰੀ ਕੀਤੀ, ਇਹ ਚਮਚੇ ਹੈਗੇ ਨੇ। ਅੰਗਰੇਜ਼ ਆਏ, ਉਹਨਾਂ ਨੂੰ ਕਹਿ ਛੱਡਿਆ ਜੀ ਅਸੀਂ ਬਾਹਰ ਦੇ ਹਾਂ। ਅੰਗਰੇਜ਼ ਵੀ ਚਲਾਕ ਸੀ, ਉਹਨੇ ਕਿਹਾ ਬਈ ਅਸੀਂ ਇੱਥੇ ਕ੍ਰਿਸਚਨ ਧਰਮ ਫੈਲਾਉਣਾ ਚਾਹੁੰਦੇ ਹਾਂ, ਕਹੇ ਤੁਸੀਂ ਆਪਣਾ ਕੰਮ ਕਰੋ, ਸਾਨੂੰ ਤਾਂ ਬਸ ਆਪਣੇ ਕੋਲ ਰੱਖ ਲਓ, ਇਹਨਾਂ ਕੋਲੋਂ ਕਰ ਦੀ ਰਿਕਵਰੀ ਕਰਨੀ ਹੈ, ਕੁਛ ਕਰਨਾ ਉਹ ਅਸੀਂ ਕਰਾਂਗੇ। ਉਹ ਕਰਕੇ ਇਹਨਾਂ ਨੇ ਸਾਰਾ ਕੰਮ ਕੀਤਾ, ਅਤੇ ਜਦੋਂ ਅੰਗਰੇਜ਼ਾਂ ਨੇ ਇਹਨਾਂ ਦੀ ਚਲਾਕੀ ਸਮਝੀ, ਉਹਨਾਂ ਨੇ ਨਵੇਂ ਨਵੇਂ ਕਾਨੂੰਨ ਬਣਾਏ, ਸਤੀ ਪ੍ਰਥਾ ਬੰਦ ਕੀਤੀ, ਐਜੂਕੇਸ਼ਨ ਫੈਲਾਈ, ਦਲਿਤਾਂ ਵਾਸਤੇ ਨਵੇਂ ਨਵੇਂ ਕਾਨੂੰਨ ਬਣਾਏ। ਫਿਰ ਇਹਨਾਂ ਨੂੰ ਹੋਸ਼ ਆਈ, ਯਾਰ ਇਹਨਾਂ ਨੇ ਤਾਂ ਗਲਤ ਕਰਤਾ। ਅਤੇ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਜਿਹੜੇ ਇਹਨਾਂ ਨੇ ਪੁਰਾਣ ਲਿਖੇ ਨੇ, ਪੁਰਾਣ ਜਿਹੜਾ ਹੈਗਾ ਵਿਸ਼ੇਸ਼ਣ ਹੈ, ਵੀ ਜਿਹੜੀ ਚੀਜ਼ ਪੁਰਾਣੀ ਹੋ ਜਾਂਦੀ ਹੈ ਅਸੀਂ ਕੋਈ ਛੱਡ ਲੈਂਦੇ ਹਾਂ, ਉਹ 4-5 ਸਾਲ ਬਾਅਦ ਪੁਰਾਣੀ ਹੋ ਜਾਂਦੀ ਹੈ, ਉਹਨੂੰ ਨਈ ਨੂੰ ਪੁਰਾਣੀ ਤਾਂ ਨਹੀਂ ਕਹਿੰਦੇ। ਇਹਨਾਂ ਨੇ ਕੀ ਕੀਤਾ ਜੀ, ਇਹ ਸਾਡਾ ਅਗਨੀ ਪੁਰਾਣ, ਇਹ ਸਾਡਾ ਉਹ ਪੁਰਾਣ, ਇਹ ਸਾਡਾ ਵਿਸ਼ਵ ਪੁਰਾਣ, ਇਹ ਉਹ ਪੁਰਾਣ, ਏਦਾਂ ਇਹਨਾਂ ਨੇ ਪੁਰਾਣ ਲਿਖੇ ਅੰਗਰੇਜ਼ਾਂ ਦੇ ਟਾਈਮ ਵਿੱਚ। ਅੰਗਰੇਜ਼ਾਂ ਨੇ ਕਿਹਾ ਵੀ ਚੰਗਾ ਤੁਸੀਂ ਇਹ ਕਰ ਲਓ, ਪਰ ਇੱਕ ਪੁਰਾਣ ਤੁਸੀਂ ਸਾਡੇ ਮਹਾਰਾਣੀ ਵਿਕਟੋਰੀਆ ਵਾਸਤੇ ਲਿਖ ਦਿਓ। ਜਿਹੜਾ ਪੁਰਾਣ 18 ਲਿਖੇ ਨੇ ਉਹਦੇ 'ਚ 11 ਨੰਬਰ ਪੁਰਾਣ ਜਿਹੜਾ ਹੈਗਾ ਹੈ ਪੜ੍ਹ ਲੈਣਾ, ਇਹਨਾਂ ਦੇ ਗੀਤਾ ਪ੍ਰੈਸ ਦਾ, ਸਾਡਾ ਨਹੀਂ ਹੈਗਾ, ਉਸ ਵੇਲੇ ਸਾਡੇ ਤਾਂ ਕੁਛ ਸੀਗਾ ਨਹੀਂ। ਉਹ ਪੁਰਾਣ ਵਿੱਚ ਜਿਹੜਾ 11ਵਾਂ ਨੰਬਰ ਪੁਰਾਣ ਹੈ ਉਹਦੇ 'ਚ ਮਹਾਰਾਣੀ ਵਿਕਟੋਰੀਆ ਦੀ ਪ੍ਰਸ਼ੰਸਾ ਲਿਖੀ ਹੈ। ਇਹ ਉੱਦਾਂ ਕਹਿੰਦੇ ਨੇ ਕਿ ਸਾਡੇ ਲੱਖੋ ਸਾਲ ਪੁਰਾਣੇ ਹੈਗੇ, ਕੋਈ ਲੱਖੋ ਸਾਲ ਨਹੀਂ ਹੈ। ਮੈਂ ਪੁੱਛਣਾ ਚਾਹੁੰਦਾ ਕਾਗਜ਼ ਦਾ ਅਵਿਸ਼ਕਾਰ ਕਦੋਂ ਹੋਇਆ ਬਈ? ਕਾਗਜ਼ ਦਾ ਅਵਿਸ਼ਕਾਰ ਇਹਨਾਂ ਨੇ ਸੂਈ ਵੀ ਨਹੀਂ ਬਣਾਈ, ਕਾਗਜ਼ ਦਾ ਅਵਿਸ਼ਕਾਰ ਚਾਈਨਾ 'ਚ ਹੋਇਆ, ਕਿਉਂਕਿ ਚਾਈਨਾ ਨੇ ਬੁੱਧ ਧਰਮ ਨੂੰ ਅਪਣਾਇਆ, ਭਗਵਾਨ ਬੁੱਧ ਦੇ ਸਿੱਖਿਆ ਨੂੰ ਅਪਣਾਇਆ, ਪੰਚਸ਼ੀਲੇ ਸਿਧਾਂਤ ਨੂੰ ਅਪਣਾਇਆ, ਉਹਨਾਂ ਉੱਥੇ ਆਪਣਾ ਖੋਜਾਂ ਕੀਤੀਆਂ ਨੇ। ਭਗਵਾਨ ਬੁੱਧ ਨੇ ਜਿਹੜੀ ਸਿੱਖਿਆ ਦਿੱਤੀ, ਭਗਵਾਨ ਬੁੱਧ ਪਹਿਲੇ ਸਾਇੰਟਿਸਟ ਨੇ, ਉਹਨਾਂ ਨੇ ਕਿਹਾ ਸੀ ਕਿ ਬਿਨਾਂ ਕਾਰਨ ਕੁਛ ਨਹੀਂ ਹੁੰਦਾ। ਇਹ ਪੂਰੇ ਯੂਰਪ ਨੂੰ ਨਹੀਂ ਪਤਾ ਸੀਗਾ, ਜਦੋਂ ਯੂਰਪ ਨੂੰ ਪਤਾ ਚੱਲਿਆ ਕਿ ਬਿਨਾਂ ਕਾਰਨ ਕੁਛ ਨਹੀਂ ਹੁੰਦਾ, ਨਿਊਟਨ ਨੇ ਖੋਜ ਕੀਤੀ ਸੀਗੀ ਕਿ ਇਹ ਜਿਹੜਾ ਸੇਬ ਗਿਰਿਆ ਕਿਉਂ ਗਿਰਿਆ, ਉਹਨੇ ਖੋਜ ਕੀਤੀ ਤਾਂ ਪਤਾ ਗ੍ਰੇਵਿਟੀ, ਗੁਰਤਵਾਕਰਸ਼ਣ ਦਾ ਸਿਧਾਂਤ ਬਣਾਇਆ, ਇਹ ਭਗਵਾਨ ਬੁੱਧ ਨੇ ਬਣਾਇਆ। ਭਗਵਾਨ ਬੁੱਧ ਨੇ ਸਭ ਤੋਂ ਪਹਿਲੇ ਕਿਹਾ ਸੀ ਇਹ ਜਿਹੜੀ ਧਰਤੀ ਹੈ, ਆਸਮਾਨ ਹੈ, ਸੂਰਜ ਹੈ, ਚੰਦ ਹੈ, ਤਾਰੇ ਹੈ, ਇਹ ਕੁਦਰਤ ਦਾ ਨਿਯਮ ਹੈ, ਕੁਦਰਤ ਨੇ ਬਣਾਏ ਨੇ, ਉਸ ਵੇਲੇ ਕੋਈ ਨਹੀਂ ਕਹਿੰਦਾ ਸੀ। ਤੇ ਸਟੀਫਨ ਹਾਕਿੰਗ ਨੇ
इस वेले आधुनिक काल एक दो साल पहले डेथ हुई है, उन्होंने सिद्ध किया कि यह पृथ्वी जड़ी हैगी है, सूरज जड़ा हैगा है, ये सारे जड़े हैगे ने यह नेचर के प्रोडक्ट है। ये कहते साढ़े हनुमान वो फल समझ के उन्हू सूरज न खा गया सी। मेरा ख्याल का मतलब है कि हूँ सारी चीज़ा प्रूव हो चुकिया ने, यह साढ़े पुरखों की देन है। तो मैं सबनों लोगों को यह कहना भाई, अच्छा पंजाब वालों मैं शिकायत हैगी भाई, मैं पंजाब सिर्फ पैदा होया, मैं कह रहा पटियाले ते पंजवीं स्कूल तक हिंदू पब्लिक हाई स्कूल पटियाले च मैं पढ़िया पंजवीं तक, पर मेरे खून विच मैं 65 साल का हो गया, वो गर्मी मेरी खत्म नहीं हुई पंजाब की। ये पंजाब के लोग 35% जिहड़े बैठे ने भाई की कर रहे, क्यों नहीं उन्होंने खून खोल रहा। असी उत्थे अपनी गवर्नमेंट बना सकते हैं, पर चलो साडा जिहड़ा समर संघ व्यू पीपल का कंसैप्ट हैगा है, वो सिर्फ इकट्ठे होने का है कि तुसीं लोकां नूं जोड़ो, जोड़ना है जुड़ना है, जुड़ जावांगे चक देंगे फट्टे दब देंगे किली सवेरे जंदर शामी दिल्ली। कहने का मतलब यह है कि जदों असी इकट्ठे हो जाएंगे तो असी कोई भी काम कर सकते हैं। सरकार साढ़े अगे आएगी, हाथ जोड़ेगी, पूछेगी दसो जी असी हुण की करिए तुहाडे वास्ते। मैं तो थैंकफुल हैगा सुधीर राज दा, MS बहल दा, ते अपने रमेश कटके जी दा, अपना जावड़े साहब दा, योगेंद्र जी दा, रवि अंबेडकर जी दा, जेड़े होर साढ़े यूवी सिंह जी हैगे ने, तमाम लोकी जेड़े पिछले 10 महीने तो दिन रात मेहनत करके एक कंसैप्ट नू अगे ला के जा रहे ने, बार बार दस रहे ने, रोज दस रहे ने। वो ये दसो इन्होंने घर विच भी किधरे व्याह श्याह होंदा है, कुड़माई होंदी है, किधरे सुगल मेला होंदा है, नहीं जांदे। असी की कहने अजी मैं तो उत्थे व्याह चला गया सी, मैं अज मीटिंग नहीं अटेंड करनी। और क्यों नहीं करनी भाई तू, ये साडी प्राइम ड्यूटी हैगी है, व्याह जाके कन्यादान दे के आ जा, उत्थे है नहीं कि जाके सारा टाइम खराब करना है। असी सारा टाइम लगाना है ते एथे व्यू द पीपल कंसैप्ट च लगाना है। जदों असी दिलों दिमाग नाल एथे शामिल हो जावांगे, दुनिया की ताकत सानू रोक नहीं सकती, दुनिया की ताकत नहीं रोक सकती। हुण लोकां नूं जिहड़े ना पिस्सू पै रहे ने, जदों पता चल रहा है ये कट्ठे हो रहे ने, साड़ी हुण थोड़ी बहुत क्रिटिसिजम होना शुरू हो गया। जदों क्रिटिसिजम स्टार्ट हो जाए ये समझ लेना तुसी अगे वध रहे हो। ते मैं तो जिहड़े नौजवान आ रहे ने, मैं उन्होंने कहना चाहता भाई कोई औखा काम नहीं है, तुसी ये फैसला कर लो असी शामी रोटी तां खानी है जदों असी 5 बंदे नूं जाके वी द पीपल कंसैप्ट दसना है। वो जुड़न ना जुड़न ये अलग गल है, रोज दसना है, रोज आके बह जाओ दे भाई सुन ए कोई कमी है सानू दस, नहीं तो मीटिंग ज्वाइन कर। कोई मतलब नहीं कि बंदा आएगा नहीं, 100% वो बंदा आएगा, क्योंकि ए ना असी चंदा लेंदे हाँ, ना पर्ची कटते हाँ, ना कोई पता है। अज मैं तुहानू अज की गल दस रहा, इत्थे बहादुरगढ़ मीटिंग सी, मैं भी गया अज, हालांकि मैनू बिजी सी, मैं क्या नहीं यार जाके जरा देखिए भई ये कहते भी है किधरे, ये है कि भाई कहते कुछ होर ने करते कुछ होर ने। भाई तुसी मेरी गल समझ रहे होने, भाई पंजाबी भरा तो पहला चैक करता है भाई, देखे तो सही की हिसाब है। मैं भी गया अच, मैं क्या मैं देखता जाके उत्थे, मैं जो देखा मैं ही बह गया उत्थे जाके, और जी परौंठे लैके जाने आप भी लै गए 4 परौंठे। अच्छा जी चलो जी 4 लै जो, मीटिंग हुई। मैं कहना मैं रोंगटे खड़े हो गए मीटिंग देख के, 400 आदमी बैठा रहे, वो किसी ने चूह तक नहीं की, सब अपनी वी द पीपल का कंसैप्ट होया।
ਫੋਟੋ ਖਿੱਚਣ ਦਾ ਟਾਈਮ ਆਇਆ, ਉੱਥੇ ਕੋਈ ਲੀਡਰਸ਼ਿਪ ਨਹੀਂ ਹੈ, ਫੋਟੋਆਂ ਖਿੱਚਣੇ ਲੱਗੇ। ਹਾਲਾਂਕਿ ਕਹਿਣ ਦੀ ਲੋੜ ਨਹੀਂ, ਸੁਧੀਰ ਰਾਜ ਜੀ ਨੂੰ ਭਗਵਾਨ ਬੁੱਧ ਦਾ, ਪਾਲੀ ਭਾਸ਼ਾ ਦਾ ਸਾਰਾ ਕੰਸੈਪਟ ਉਹਨਾਂ ਨੂੰ ਬਹੁਤ ਵਧੀਆ ਪਤਾ ਹੈ। ਇਹਦੇ 'ਚ ਕੋਈ ਮਤਲਬ ਉਹ ਨਹੀਂ ਹੈਗੀ, ਇੱਥੇ ਸ਼ੋਕਤੀ ਉਹਨੂੰ ਨਾ ਪਤਾ ਹੈ ਮਹਾਰਾਜ। ਉਹ ਜਦੋਂ ਅਸੀਂ ਕਿਹਾ ਜੀ ਵਿੱਚ ਆ ਜਾਓ, ਉਹ ਕਿ ਕਿਉਂ ਬਈ, ਮੈਂ ਕੋਈ VIP ਨਹੀਂ ਹੈਗਾ, ਸਾਡੇ ਕੰਸੈਪਟ 'ਚ VIP ਦਾ ਕੋਈ ਚੈਪਟਰ ਨਹੀਂ ਹੈ, ਇੱਥੇ ਕੋਈ ਸੈਕਟਰ ਨਹੀਂ, ਇੱਥੇ ਕੋਈ ਪ੍ਰਧਾਨ ਨਹੀਂ। ਉਹ ਸਾਈਡ 'ਤੇ ਖੜੇ ਹੋਏ, ਉਹ ਮੈਂ ਫੀਲ ਕਰ ਰਿਹਾ ਸੀ, ਮੈਂ ਕਿਹਾ ਯਾਰ ਬੰਦਾ ਦਿਨ ਰਾਤ ਇਹਦੇ ਕੰਮ 'ਚ ਲੱਗਿਆ। ਫਿਰ ਮੈਨੂੰ ਸਮਝ ਆਇਆ ਨਹੀਂ, ਅਤੇ ਮੈਂ ਗੁਜ਼ਾਰਿਸ਼ ਕਰਾਂਗਾ ਜਿਹੜੇ ਭਰਾ ਜਿਹੜੇ ਸਾਡੇ ਸ਼ਾਮਿਲ ਹੋ ਰਹੇ ਨੇ, ਇੱਕ ਵਾਰੀ ਫਿਜ਼ੀਕਲ ਮੀਟਿੰਗ ਜਿਹੜੀ ਹੁੰਦੀ ਹੈ ਉੱਥੇ ਜਾ ਕੇ ਦੇਖੋ, ਉੱਥੇ ਜਾ ਕੇ ਦੇਖੋ, ਅਟੈਂਡ ਕਰਕੇ ਦੇਖੋ, ਤੁਹਾਨੂੰ ਸਮਝ ਆਏਗਾ, ਤੁਹਾਡਾ ਦਿਮਾਗ ਘੁੰਮ ਜਾਏਗਾ। ਉਹ ਮੈਨੂੰ ਨੀਂਦ ਨਹੀਂ ਆਉਂਦੀ ਕਈ ਵਾਰੀ, ਉਹ ਮੈਂ ਕਿਹਾ ਕਿੱਦਾਂ ਕਰਾਂ ਯਾਰ, ਹੁਣ ਜਾਂਦਾ ਦੱਸ ਰਿਹਾ, ਜੋੜ ਰਿਹਾ, ਲੋਕਾਂ ਨੂੰ ਸਮਝਾ ਰਿਹਾ, ਇਹ ਜਿਹੜਾ ਕਰੋਨਾ ਫਰੋਨਾ ਐਮਕਰੋਨ ਪਤਾ ਨਹੀਂ ਕੀ ਕੀ ਬਿਮਾਰੀਆਂ ਨੇ ਲਗਾ ਛੱਡੀਆਂ, ਹੈ ਬਕਵਾਸ ਸਾਰੀ। ਅਤੇ ਸਾਡੇ ਬੰਦੇ, ਅਸੀਂ ਤਾਂ ਭਗਵਾਨ ਬੁੱਧ ਦੇ ਚੇਲੇ ਹਾਂ, ਭਗਵਾਨ ਬੁੱਧ ਨੂੰ ਮੰਨਣੇ ਵਾਲੇ ਹੈਗੇ ਹਾਂ, ਪੰਛੀਲ ਦੇ ਮੰਨਣੇ ਵਾਲੇ ਹੈਗੇ ਨਾ, ਕੁਛ ਨਹੀਂ ਹੋਣਾ। ਪਰ ਚਲੋ ਹੁਣ ਅਸੀਂ ਕੰਮ ਕਰਾਂਗੇ, ਅਤੇ ਪੰਜਾਬ ਦੇ ਲੋਕਾਂ ਨੂੰ, ਅਤੇ ਜਿੱਥੇ ਤੱਕ ਮੇਰੀ ਮਤਲਬ ਜੋ ਪੰਜਾਬੀ, ਕੋਈ ਮੈਂ ਇੱਦਾਂ ਦੀ ਨਹੀਂ ਬੋਲ ਰਿਹਾ ਜਿਹੜਾ ਸਮਝ ਨਾ ਆਏ, ਸਿੰਪਲ ਪੰਜਾਬੀ ਹੈਗੀ ਹੈ, ਅਤੇ ਸਾਡੇ ਦੂਜੇ ਭਰਾ ਹਿੰਦੀ ਬੋਲਣੇ ਵਾਲੇ ਵੀ ਸਮਝ ਰਹੇ ਹੋਣੇ। ਕੋਈ ਇੱਦਾਂ ਦਾ ਸ਼ਬਦ ਨਹੀਂ ਬੋਲ ਰਿਹਾ ਕਿ ਬਈ ਕੋਈ ਇੱਦਾਂ ਲੱਗੇ ਕਿ ਬਈ ਬੰਦਾ ਕੀ ਕਹਿ ਰਿਹਾ। ਅਤੇ ਮੈਂ ਤਾਂ ਇਹੀ ਕਹਾਂਗਾ ਬਈ ਤੁਸੀਂ ਆਪਣਾ ਅੱਗੇ ਆਓ ਅਤੇ ਜੁੜੋ, ਦਿਲ ਨਾਲ ਜੁੜੋ। ਇਹ ਨਹੀਂ ਹੈਗਾ ਜੁੜਨਾ, ਇੱਕ ਵਾਰੀ ਠਾਣ ਲਓ ਬਾਈ, ਜੁੜਨਾ ਹੈ ਅਤੇ ਜੁੜਨਾ ਹੈ, ਕੰਮ ਕਰਨਾ ਹੈ, ਜੋੜਨਾ ਹੈ, ਜੁੜਨਾ ਹੈ, ਅਤੇ ਜੁੜ ਕੇ ਸਫਲ ਹੋਣਾ ਹੈ। ਸਫਲ ਅਸੀਂ ਹੋਵਾਂਗੇ, ਜੁੜਾਂਗੇ, ਅੱਗੇ ਵਧਾਂਗੇ। ਇਹਨੀ ਸ਼ਬਦਾਂ ਨਾਲ ਮੈਂ ਆਪਣੀ ਗੱਲ ਇੱਥੇ ਸਮਾਪਤ ਕਰਦਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਥੈਂਕ ਯੂ, ਬਹੁਤ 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 ਸਾਧੂਵਾਦ ਸਰ। ਗਿੱਲ ਸਾਹਿਬ ਫੱਟੇ ਚੱਕਦੀ आप सभी से ये निवेदन है कि अगर आपको ये वीडियो अच्छी लगती है या बाकी वीडियो अच्छी लगी हैं और आपको लगता है कि धम्म की वीडियो किसी को और मिलनी चाहिए या किसी को गिफ्ट में भेजनी चाहिए या किसी भाषा में कन्वर्ट करके आगे बढ़ानी चाहिए या प्रिंट में किताब में छापनी चाहिए या इसकी जो ऑडियो है उसे निकाल के भेजना चाहिए या इसका किसी पार्ट को इस्तेमाल करना चाहिए, तो आपको लिबर्टी है, आपको छूट है। ये सभी कॉपीराइट फ्री हैं। आप अपने फेसबुक पे, अपने पेज पे, अपने ट्विटर पे या अपने हैंडल पे या लिंक को कहीं भी शेयर कर सकते हैं, कहीं भी चला सकते हैं। आप यूट्यूब पे भी चला सकते हैं, अपने नाम से चला सकते हैं। इसके लिए इजाज़त लेने की या परमिशन लेने की बिल्कुल भी ज़रूरत नहीं है। आप इसको अपना मान के चलाएँ, क्योंकि धम्म सबका है। हम जो बताते हैं वो भगवान बुद्ध का है या महापुरुषों का है, उन्हीं की बात को सरल भाषा में बताते हैं। हमारा सिर्फ इतना राइट है इस पे कि हम इसको लोड कर देते हैं, बाकी सारी ये पूंजी आपकी है। धन्यवाद। Good time.
साधु साधु साधु।